ਸਤਿ ਸ਼੍ਰੀ ਅਕਾਲ ਜੀ। ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦਾ ਆਗਾਜ਼ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਮਾਹਰਾਂ ਨੇ ਫੈਡਰਲ ਚੋਣਾਂ ਦੇ ਲਈ ਮੁੱਖ ਚੋਣ ਅਖਾੜਿਆਂ ਸੰਬੰਧੀ ਰੱਖੇ ਆਪਣੇ ਵਿਚਾਰ। ਕਿਹੜੀ ਰਾਈਡਿੰਗ ਕਰੇਗੀ ਜੇਤੂ ਪਾਰਟੀ ਦਾ ਫੈਸਲਾ। ਸਿਆਸੀ ਪਾਰਟੀਆਂ ਨੇ ਵੀ ਵਿੱਢੀ ਆਪਣੀ ਚੋਣ ਮੁਹਿੰਮ। ਆਪਣੇ ਚੋਣ ਏਜੰਡੇ ਬਾਰੇ ਦਿੱਤੀ ਜਾਣਕਾਰੀ। BC ਦੇ ਦੱਖਣੀ ਅੰਦਰੂਨੀ ਖੇਤਰਾਂ ਦੇ ਵਿੱਚ ਵਧੀ ਜੰਗਲੀ ਅੱਗ। ਕਈ ਭਾਈਚਾਰਿਆਂ ਨੂੰ ਖਾਲੀ ਕਰਨ ਦੀ ਦਿੱਤੀ ਚੇਤਾਵਨੀ। ਖਬਰਾਂ ਵਿਸਥਾਰ ਦੇ ਨਾਲ। ਚੋਣ ਮੈਦਾਨ ਇਸ ਵੇਲੇ ਕਿਊਬੇਕ ਤੇ ਵੈਨਕੂਵਰ ਦੇ ਵੱਲ ਨੂੰ ਬਣਿਆ ਹੋਇਆ ਹੈ ਤੇ ਮਾਹਰਾਂ ਦੇ ਮੁਤਾਬਕ ਇਹ ਇਸ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਕਿਹੜੇ ਵੋਟਰ ਤੈਅ ਕਰਨਗੇ ਜੇਤੂ ਪਾਰਟੀ। ਕਿਹੜੀ ਰਾਈਡਿੰਗ ਕਰੇਗੀ ਤੈਅ ਜੇਤੂ ਪਾਰਟੀ ਤੇ ਕਿੱਥੋਂ ਦੇ ਵੋਟਰ ਪਹਿਲਾਂ ਵੀ ਤੈਅ ਕਰਦੇ ਰਹੇ ਨੇ ਜਿੱਤ ਦਾ ਫੈਸਲਾ। ਇਸ ਤੇ ਪਾਵਾਂਗੇ ਇੱਕ ਨਜ਼ਰ ਤੇ ਦੇਖਦੇ ਹਾਂ ਕਿ ਕਿਹੜੀ ਰਾਈਡਿੰਗ ਤੇ ਜਿਹੜੀ ਹੈ ਉਹ ਇਸ ਵੇਲੇ ਹਲਚਲ ਜ਼ਿਆਦਾ ਚੱਲ ਰਹੀ ਹੈ। GTA ਦੇ ਨਾਲ ਲੱਗਦਾ ਕਿਊਬੇਕ ਤੇ ਵੈਨਕੂਵਰ ਉਪਨਗਰ ਮੁੱਖ ਚੋਣ ਮੈਦਾਨ ਬਣਿਆ ਹੋਇਆ ਹੈ। ਮਾਹਰਾਂ ਮੁਤਾਬਕ ਇਹ ਗੱਲ ਕਹੀ ਜਾ ਰਹੀ ਹੈ। ਹਾਲਾਂਕਿ ਇਹ ਹਮੇਸ਼ਾ ਸਪਸ਼ਟ ਨਹੀਂ ਹੁੰਦਾ ਕਿ ਦੌੜ ਸ਼ੁਰੂ ਹੋਣ ਤੇ ਕੌਣ ਜਿੱਤੇਗਾ। ਕਈ ਵਾਰ ਸਪਸ਼ਟ ਹੁੰਦਾ ਹੈ ਕਿ ਨਤੀਜਿਆਂ ਦਾ ਫੈਸਲਾ ਕੌਣ ਕਰੇਗਾ। ਰਾਜਨੀਤਿਕ ਮਾਹਰ ਪਹਿਲਾਂ ਹੀ 20 ਸਤੰਬਰ ਨੂੰ ਹੋਣ ਵਾਲੀਆਂ ਸੰਘੀ ਚੋਣਾਂ ਦੇ ਮੱਦੇਨਜ਼ਰ ਲੜਾਈ ਦੇ ਮੈਦਾਨ ਦੇ ਕੁਝ ਪਹਿਲੂਆਂ ਦੀ ਪਛਾਣ ਕਰ ਰਹੇ ਨੇ। ਟੋਰਾਂਟੋ ਯੂਨੀਵਰਸਿਟੀ ਦੇ ਰਾਜਨੀਤਿਕ ਵਿਗਿਆਨੀ ਨਲਸਨ ਵਾਇਸਮੈਨ ਦਾ ਕਹਿਣਾ ਹੈ ਕਿ ਇਹ ਕਿਊਬੇਕ ਦੇ ਵੋਟਰ ਹੋ ਸਕਦੇ ਨੇ ਜੋ ਆਖਿਰਕਾਰ ਚੋਣ ਨਤੀਜਿਆਂ ਨੂੰ ਨਿਰਧਾਰਿਤ ਕਰਦੇ ਨੇ। ਵਾਇਸਮੈਨ ਨੇ ਕਿਹਾ ਹੈ ਕਿ ਕਿਊਬੇਕ ਦੇ ਕਾਰਨ ਲਿਬਰਲਾਂ ਨੇ ਚੋਣਾਂ ਦੀ ਕਾਲ ਦਿੱਤੀ ਹੈ। ਕਿਊਬੇਕ ਦੀਆਂ ਵੋਟਾਂ ਨੇ ਪਿਛਲੀਆਂ 3 ਸੰਘੀ ਚੋਣਾਂ ਨੂੰ ਬਦਲ ਦਿੱਤਾ ਹੈ। ਕਿਊਬੇਕਰਜ਼ ਨੇ 2011 ਦੇ ਵਿੱਚ NDP ਨੂੰ ਸੰਤਰੀ ਵੇਵ ਦੀ ਅਗਵਾਈ ਕੀਤੀ। 2015 ਦੇ ਵਿੱਚ ਟਰੂਡੋ ਲਿਬਰਲ ਬਹੁਮਤ ਤੇ ਫਿਰ ਪਿਛਲੀ ਵੋਟ ਦੇ ਵਿੱਚ ਘੱਟ ਗਿਣਤੀ ਸਰਕਾਰ ਨੂੰ ਉਤਸ਼ਾਹਿਤ ਕੀਤਾ ਜਦੋਂ ਬਹੁਤ ਸਾਰੇ ਕਿਊਬੇਕਰਾਂ ਨੇ ਬਲਾਕ ਕਿਊਬੇਕਵਾ ਦਾ ਸਮਰਥਨ ਕੀਤਾ। ਮੈਗਿਲ ਯੂਨੀਵਰਸਿਟੀ ਦੇ ਰਾਜਨੀਤਿਕ ਵਿਗਿਆਨੀ ਡੈਨੀਅਲ ਬਲੈਡ ਦੇ ਅਨੁਸਾਰ ਇਸ ਵੇਲੇ ਸੂਬੇ ਦੇ ਵਿੱਚ ਲੜਾਈ ਲਿਬਰਲਸ ਤੇ ਬਲਾਕ ਵਿਚਕਾਰ ਹੈ। ਉਹ ਮੰਨਦੇ ਨੇ ਕਿ ਇਹ ਕਿਊਬੇਕ ਪ੍ਰੀਮੀਅਰ ਫ੍ਰੈਂਕਵਾ ਲੈਗਲਟ ਦੀ ਹਿੱਸੇਦਾਰੀ ਤੇ ਲਟਕ ਸਕਦਾ ਹੈ। ਬੈਲੈਂਡ ਦਾ ਕਹਿਣਾ ਹੈ ਕਿ ਜੇ ਲੈਗਲਟ ਅਸਲ ਦੇ ਵਿੱਚ ਆਪਣੇ ਪੋਰਟ ਨੂੰ ਨਹੀਂ ਹਿਲਾਉਂਦਾ ਜਾਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਆਲੋਚਨਾ ਨਹੀਂ ਕਰਦਾ ਤਾਂ ਇਹ ਬਲਾਕ ਨੂੰ ਇਹ ਕਹਿਣ ਦੇ ਘੱਟ ਮੌਕੇ ਦਿੰਦਾ ਹੈ ਕਿ ਅਸੀਂ ਸਿਰਫ ਕਿਊਬੇਕ ਕੇਂਦਰਾਂ ਦੀ ਨੁਮਾਇੰਦਗੀ ਕਰਦੇ ਰਹੇ ਹਾਂ। ਟੋਰਾਂਟੋ ਤੇ ਵੈਨਕੂਵਰ ਦੇ ਆਲੇ ਦੁਆਲੇ ਦੀਆਂ ਉਪਨਗਰੀ ਰਾਈਡਿੰਗਸ ਵੀ ਚੋਣ ਅਖਾੜੇ ਦੇ ਮੈਦਾਨ ਦੀਆਂ ਮੁੱਖ ਰਾਈਡਿੰਗਸ ਹੋਣਗੀਆਂ। ਪਿਛਲੀਆਂ ਚੋਣਾਂ ਦੇ ਵਿੱਚ GTA ਤੇ ਮੈਟਰੋ ਵੈਨਕੂਵਰ ਦੇ ਉਪਨਗਰ ਵੋਟਾਂ ਦੀ ਦਿਸ਼ਾ ਨਿਰਧਾਰਿਤ ਕਰਨ ਦੇ ਵਿੱਚ ਨਾਜ਼ੁਕ ਸਨ। ਵਾਇਸਮੈਨ ਦਾ ਕਹਿਣਾ ਹੈ ਕਿ ਦੋਵਾਂ ਵਿੱਚੋਂ ontario ਤੇ BC 'ਚ ਸਭ ਤੋਂ ਨਾਜ਼ੁਕ ਖੇਤਰ ਟੋਰਾਂਟੋ ਤੇ ਵੈਨਕੂਵਰ ਦੇ ਆਲੇ ਦੁਆਲੇ ਦੇ ਉਪਨਗਰ ਹਨ। ਮਾਹਰਾਂ ਦਾ ਮੰਨਣਾ ਹੈ ਕਿ NDP ਜਾਂ ਲਿਬਰਲ ਦੇ ਲਈ ਐਲਬਰਟਾ ਖਾਸ ਕਰਕੇ ਐਡਮਿੰਟਨ ਦੇ ਵਿੱਚ ਸੀਟਾਂ ਲੈਣ ਦੇ ਕੁਝ ਮੌਕੇ ਹੋ ਸਕਦੇ ਨੇ। ਸੂਬੇ ਦੇ ਵਿੱਚ ਕੰਜ਼ਰਵੇਟਿਵ ਪੋਲਿੰਗ ਆਮ ਨਾਲੋਂ ਵਧੇਰੇ ਪੂਅਰ ਹੈ। ਪ੍ਰਧਾਨ ਮੰਤਰੀ ਟਰੂਡੋ ਨੇ ਸਿਰਫ 1 ਮਹੀਨੇ ਵਿੱਚ ਚੋਣਾਂ ਦਾ ਸੱਦਾ ਦਿੱਤਾ ਹੈ। ਐਤਵਾਰ ਸਵੇਰੇ ਗਵਰਨਰ ਜਨਰਲ ਮੈਰੀ ਸਾਈਮਨ ਦੇ ਨਾਲ ਮੁਲਾਕਾਤ ਕਰਨ ਦੇ ਲਈ ਰੇਡੋ ਹਾਲ ਪਹੁੰਚੇ। ਵੋਟਾਂ 2 ਸਾਲ ਤੋਂ ਵੀ ਘੱਟ ਸਮੇਂ ਬਾਅਦ ਹੋਣਗੀਆਂ ਕਿਉਂਕਿ ਲਿਬਰਲ ਦੀ ਘੱਟ ਗਿਣਤੀ ਵਾਲੀ ਸਰਕਾਰ ਬਣ ਗਈ ਸੀ। ਬਰਖਾਸਤਗੀ ਸਮੇਂ ਲਿਬਰਲ ਦੇ ਕੋਲ 155 ਸੀਟਾਂ, ਕੰਜ਼ਰਵੇਟਿਵ ਦੇ ਕੋਲ 119, ਬਲਾਕ ਕਿਊਬੇਕਵਾ ਨੂੰ 32, NDP ਨੂੰ 24 ਤੇ ਗ੍ਰੀਨਸ ਕੋਲ 2 ਸੀਟਾਂ ਨੇ। ਇੱਥੇ 4 ਆਜ਼ਾਦ ਤੇ 1 ਖਾਲੀ ਥਾਂ ਵੀ ਹੈ। NDP ਲੀਡਰ ਜਗਮੀਤ ਸਿੰਘ ਟੋਰਾਂਟੋ ਦੇ ਵਿੱਚ ਆਪਣਾ ਐਲਾਨ ਕਰਨਗੇ। ਇੱਕ ਲਿਬਰਲ ਗੜ ਜਿਸ ਨੂੰ ਉਹ ਸੰਤਰੀ ਹੋਣ ਦੀ ਉਮੀਦ ਕਰ ਰਹੇ ਨੇ। ਬਲਾਕ ਕਿਊਬੇਕਵਾ ਲੀਡਰ ਫ੍ਰਾਂਸਵਾ ਬਲੈਂਕਟ ਨੇ ਸੰਘੀ ਨੇਤਾਵਾਂ ਦੀ ਚੋਣਾਂ ਦੀ ਕਾਲ ਨੂੰ ਬਹੁਤ ਹੀ ਗੈਰ ਜ਼ਿੰਮੇਵਾਰਾਨਾ ਦੱਸਿਆ ਤੇ ਉਹਨਾਂ ਦੀ ਇੱਛਾ ਤੋਂ ਬਾਹਰ ਕੰਮ ਕਰਨ ਦਾ ਦੋਸ਼ ਲਗਾਇਆ। ਗ੍ਰੀਨ ਲੀਡਰ ਐਨਾਮੀ ਪੌਲ ਨੇ ਟੋਰਾਂਟੋ ਸੈਂਟਰ ਦੀ ਰਾਈਡਿੰਗ ਦੇ ਵਿੱਚ ਆਪਣੀ ਮੁਹਿੰਮ ਦੀ ਸ਼ੁਰੂਆਤ ਕੀਤੀ ਜਿੱਥੇ ਉਹ ਹਾਊਸ ਆਫ ਕਾਮਨਸ ਦੇ ਵਿੱਚ ਸੀਟ ਜਿੱਤਣ ਦੀ ਉਮੀਦ ਕਰਦੇ ਰਹੇ ਨੇ ਤੇ ਉਹਨਾਂ ਦੇ ਭਾਸ਼ਣ ਨੇ ਜਲਵਾਯੂ ਸੰਕਟ ਤੇ ਤੁਰੰਤ ਕਾਰਵਾਈ ਦੀ ਲੋੜ ਤੇ ਜ਼ੋਰ ਦਿੱਤਾ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਸੋ ਦੱਸਦੇ ਕਿ ਕੈਨੇਡਾ ਫੈਡਰਲ ਚੋਣਾਂ ਦੇ ਲਈ 9 ਸਤੰਬਰ ਨੂੰ ਜਿਹੜੀ ਹੈ ਉਹ ਬਹਿਸ ਸ਼ੁਰੂ ਹੋਣ ਜਾ ਰਹੀ ਹੈ ਔਰ ਇਸ ਸਾਲ ਦੀਆਂ ਅੰਗਰੇਜ਼ੀ ਤੇ ਫ੍ਰੈਂਚ ਸੰਘੀ ਚੋਣਾਂ ਦੀ ਬਹਿਸ ਦੇ ਲਈ ਤਾਰੀਖ ਮੁਕਰਰ ਕਰ ਦਿੱਤੀ ਗਈ ਹੈ। ਕਿਊਬੇਕ ਦੇ ਵਿੱਚ ਕੈਨੇਡੀਅਨ ਮਿਊਜ਼ੀਅਮ ਆਫ ਹਿਸਟਰੀ ਦੇ ਵਿੱਚ ਮੌਜੂਦਾ ਮੁੱਦਿਆਂ ਦੇ ਉੱਤੇ ਹਰੇਕ ਪਾਰਟੀ ਦੇ ਉਮੀਦਵਾਰਾਂ ਦੇ ਪ੍ਰਸ਼ਨਾਂ ਦੇ ਉੱਤਰ ਦਿੱਤੇ ਜਾਣ ਦੀ ਉਮੀਦ ਕੀਤੀ ਜਾ ਰਹੀ ਹੈ। ਅੰਗਰੇਜ਼ੀ ਦੀ ਬਹਿਸ ਜਿਹੜੀ 9 ਸਤੰਬਰ ਰਾਤ 9 ਵਜੇ ਨਿਰਧਾਰਿਤ ਕੀਤੀ ਜਾਵੇਗੀ। 11 ਵਜੇ ਉਸਦਾ ET ਸਮਾਂ ਹੈ ਜਦੋਂ ਕਿ ਫ੍ਰੈਂਚ ਦੇ ਵਿੱਚ ਬਹਿਸ 8 ਸਤੰਬਰ ਨੂੰ ਰਾਤ 8 ਵਜੇ ਦੇ ਵਿਚਕਾਰ ਤੇ ET ਸਮਾਂ ਇਸਦਾ 11 ਰਹੇਗਾ। ਸੋ ਐਤਵਾਰ ਨੂੰ ਪ੍ਰਕਾਸ਼ਿਤ ਹੋਈ ਇਸ ਡਿਬੇਟ ਦੇ ਬ੍ਰੌਡਕਾਸਟ ਸਮੂਹ ਦੀ ਇੱਕ ਰਿਲੀਜ਼ ਦੇ ਅਨੁਸਾਰ ਜਿਹੜੀ ਹੈ ਉਹ ਜਾਣਕਾਰੀ ਸਾਹਮਣੇ ਆਈ ਹੈ। ਸੋ ਇਸ ਸਮੇਂ ਦੇ ਮੁਤਾਬਕ ਉਮੀਦ ਹੋਵੇਗੀ ਕਿ ਕੈਨੇਡੀਅਨ ਮੁੱਦੇ ਇਹਨਾਂ ਡਿਬੇਟਸ ਦੇ ਵਿੱਚ ਜਿਹੜਾ ਸਾਰੇ ਉਹ ਚੁੱਕੇ ਜਾਣ। ਅੱਗੇ ਵਧਦੇ ਹਾਂ। ਕੈਨੇਡਾ ਦੇ ਵਿੱਚ ਫੈਡਰਲ ਚੋਣਾਂ ਦਾ ਐਲਾਨ ਹੁੰਦਿਆਂ ਹੀ ਚੋਣ ਮੈਦਾਨ ਦੇ ਵਿੱਚ ਉਤਰਨ ਦੇ ਲਈ ਸਿਆਸੀ ਪਾਰਟੀਆਂ ਪੱਬਾਂ ਭਾਰ ਹੋ ਗਈਆਂ ਨੇ। ਹਾਲਾਂਕਿ ਚੋਣ ਦੇ ਐਲਾਨ ਤੋਂ ਪਹਿਲਾਂ ਹੀ ਸਿਆਸੀ ਪਾਰਟੀਆਂ ਦੇ ਵੱਲੋਂ ਇਸ ਦੀ ਤਿਆਰੀ ਜਿਹੜੀ ਹੈ ਉਹ ਕਰ ਲਈ ਗਈ ਸੀ। ਵਿਰੋਧੀ ਧਿਰ ਦੇ ਆਗੂ ਐਰੀਨੋ ਟੂਲ ਨੇ ਵੀ ਆਪਣੀ ਚੋਣ ਮੁਹਿੰਮ ਵਿੱਢ ਦਿੱਤੀ ਹੈ। ਆਓ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਦੇਖਦੇ ਹਾਂ ਕਿ ਇਸ ਦਾ ਆਗਾਜ਼ ਜਿਹੜਾ ਉਹ ਕਿਵੇਂ ਕੀਤਾ ਗਿਆ। COVID passports or a vaccine passport or some sort of passport is something that the provinces are rolling out in a variety of different ways. They've used proof of vaccination. They've used QR codes, and now some provinces are going to a vaccine passport. There's also vaccine passport
being considered for people that want to travel abroad because countries will require proof of vaccination. I always say vaccines are a critical tool. They're the most important tool for us to help us turn the corner in COVID-19. They're safe and effective for use, and I've been very public about how important I think it is for people to be vaccinated, but to also use all the other tools we have and we've been using for 15 months. Rapid testing and screening. We haven't been doing enough of that in the last year, quite frankly. Mask use, distancing, sanitation, these sorts of things. I think Canadians need to be respected to make their own personal decisions with respect to vaccines or any decision related to their personal health. And I think we should provide people with the information, tell them and allow them to know that vaccines are safe. But I don't think there should be coercion here. We have to work together through the crisis. So if there needs to be some reasonable accommodation to use rapid screening on a daily basis or before a trip, I think we have to try and respect one another as we all fight COVID-19. And in fact, we have to support what the provinces are doing, because when Mr. Trudeau was months late after other countries with a vaccine, it was the provinces that had to make tough decisions about closures, about restrictions. They were dealt the difficult decisions. It was the same with the Delta variant. Mr. Trudeau was late at the border at the beginning of the crisis and again with variants. And it's the provinces that pay the price. So as a federal leader looking to unite the country, I'll always respect what the provinces choose to do to keep people safe within their provinces, within their jurisdiction. ਉਧਰ ਐਨਡੀਪੀ ਆਗੂ ਜਗਮੀਤ ਸਿੰਘ ਨੇ ਵੀ ਆਪਣੀ ਚੋਣ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕੈਨੇਡਾ ਦੇ ਵੱਖ-ਵੱਖ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਤੇ ਆਪਣੇ ਚੋਣ ਏਜੰਡੇ ਬਾਰੇ ਜਾਣਕਾਰੀ ਦਿੱਤੀ. These crises have only gotten worse over the past 6 years. When we think about the climate crisis, Justin Trudeau is the only leader of a G7 nation who has increased emissions over the 6 years he's been in power. And we know that the climate crisis is so devastating. We are feeling the impacts of it right now with forest fires across Canada, making it hard to breathe, making it hard to see the sky. This is a real challenge that we're up against, and it's only getting worse. We know that the housing crisis was a crisis before the pandemic. It's only gotten worse over these 6 years. It's becoming more and more unaffordable for people across the country to find a place that's in their budget to rent or to own. And we know that Indigenous people continue to face serious struggles, not having access to clean drinking water, being denied basic human rights. All these things have only gotten worse over the past 6 years. And despite things getting worse, we see Justin Trudeau right now focused on an election. We are still in a pandemic. We are still worried about this pandemic. And people have referred to the pandemic and said, well, we've all been in the same boat. And I say really clearly, we've not been in the same boat. We've been in the same storm for sure, but some people have ridden out this storm in luxury yachts while others have been in leaky lifeboats. We know that the ultra rich in this pandemic have been given a free ride by Liberals and Conservatives, so they have increased their wealth. The richest billionaires in Canada have increased their wealth by $75 billion and counting, and Justin Trudeau's allowed that to happen. Companies like Amazon make record profits, but still contribute virtually no taxes in Canada. Instead of calling an election, Justin Trudeau should be focused on these crises, on getting people the help they need, on walking the path instead of walking away from these commitments. So many people are wondering why this selfish summer election. Well, it's clear Justin Trudeau wants to grab power, wants a majority. But why does he want a majority? So election ਦੇ ਨਾਲ-ਨਾਲ ਉਹ ਖਬਰ ਦੀ ਗੱਲ ਕਰ ਲੈਂਦੇ ਆ ਜਿਹੜਾ ਇਸ ਵੇਲੇ ਸਰਕਾਰ ਦੇ ਲਈ ਵੀ ਵੱਡੀ ਚੁਣੌਤੀ ਬਣੀ ਹੋਈ ਹੈ। BC ਦੇ ਦੱਖਣੀ ਅੰਦਰੂਨੀ ਖੇਤਰਾਂ ਦੇ ਵਿੱਚ ਕੁਝ ਜੰਗਲ ਦੀ ਅੱਗ ਜਿਹੜੀ ਆ ਵਧ ਰਹੀ ਹੈ, ਜਿਸ ਦੇ ਨਾਲ ਵਧੇਰੇ ਭਾਈਚਾਰਿਆਂ ਨੂੰ ਖਾਲੀ ਕਰਨ ਦੀ ਚੇਤਾਵਨੀ ਦਿੱਤੀ ਗਈ ਹੈ। ਮੈਰਿਟ, ਵੈਸਟ ਕਲੋਨਾ, ਕੈਮਲੂਪਸ ਦੇ ਬਹੁਤ ਸਾਰੇ ਲੋਕਾਂ ਨੂੰ ਜੰਗਲ ਦੀ ਅੱਗ ਦੇ ਜੋਖਮ ਕਾਰਨ ਛੱਡਣ ਦੀ ਤਿਆਰੀ ਕਰਨ ਦੀ ਚੇਤਾਵਨੀ ਦੇਣ ਦੇ ਲਈ ਕਿਹਾ ਗਿਆ ਹੈ। ਇਸ ਵੇਲੇ BC ਦੇ ਵਿੱਚ 260 ਤੋਂ ਵੱਧ ਜੰਗਲੀ ਅੱਗਾਂ ਬਲ ਰਹੀਆਂ ਨੇ। ਮੈਰਿਟ, ਕੈਮਲੂਪਸ, ਵੈਸਟ ਕਲੋਨਾ ਦੇ ਨੇੜੇ ਜੰਗਲ ਦੀ ਅੱਗ ਨੇ ਘਰਾਂ ਨੂੰ ਖਤਰੇ 'ਚ ਪਾ ਦਿੱਤਾ ਹੈ। ਕੋਕਾਹਲਾ ਨੂੰ ਬੰਦ ਕਰ ਦਿੱਤਾ ਗਿਆ ਹੈ। BC ਦੇ ਵੱਖ-ਵੱਖ ਖੇਤਰਾਂ ਵਿੱਚ ਐਤਵਾਰ ਨੂੰ ਜੰਗਲ ਦੀ ਅੱਗ ਵਿੱਚ ਕਾਫੀ ਵਾਧਾ ਹੋਣ ਦੇ ਕਾਰਨ ਮੈਰਿਟ, ਵੈਸਟ ਕਲੋਨਾ ਤੇ ਕੈਮਲੂਪਸ ਦੇ ਵਿੱਚ ਖਾਲੀ ਹੋਣ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਦੱਖਣੀ ਅੰਦਰੂਨੀ ਵਧੇਰੇ ਘਰਾਂ ਨੂੰ ਜੋਖਮ 'ਚ ਪਾ ਰਹੀ ਹੈ। ਸਮੁੱਚੇ ਮੈਰਿਟ ਸ਼ਹਿਰ ਨੂੰ ਜੀਵਨ ਤੇ ਸਿਹਤ ਲਈ ਸੰਭਾਵਤ ਖਤਰੇ ਦੇ ਕਾਰਨ ਅਲਰਟ ਤੇ ਰੱਖਿਆ ਗਿਆ ਹੈ, ਜਿਸ ਦੇ ਵਿੱਚ ਭਾਈਚਾਰੇ ਦੇ ਲਗਭਗ 7000 ਵਸਨੀਕਾਂ ਨੂੰ ਕਿਹਾ ਗਿਆ ਹੈ ਕਿ ਲੋੜ ਪੈਣ ਤੇ ਇੱਕਦਮ
ਨੋਟਿਸ ਤੇ ਜਾਣ ਦੇ ਲਈ ਉਹ ਤਿਆਰ ਰਹਿਣ। ਲਿਟਨ ਕ੍ਰੀਕ ਦੀ ਅੱਗ ਦੇ ਕਾਰਨ ਇਹ ਭਾਈਚਾਰਾ ਧਿਆਨ ਦੇ ਵਿੱਚ ਹੈ, ਜੋ ਕਿ ਗਰਮ ਤੇ ਖੁਸ਼ਕ ਹਾਲਾਤਾਂ ਦੇ ਵਿੱਚ ਹਵਾ ਦੇ ਨਾਲ ਵਧਦੀ ਜਾ ਰਹੀ ਹੈ। ਅੱਗ ਹੁਣ ਅੰਦਾਜ਼ਨ 56,329 ਹੈਕਟੇਅਰ ਆਕਾਰ ਦੀ ਹੈ। BC ਵਾਈਲਡ ਫਾਇਰ ਸਰਵਿਸ ਨੇ ਅੱਗ ਦੇ ਧੂਏ ਨੂੰ ਵੇਖਦਿਆਂ ਦ੍ਰਿਸ਼ਟੀ ਨੂੰ ਸੀਮਿਤ ਕਰ ਦਿੱਤਾ ਹੈ ਤੇ ਚੁਣੌਤੀਪੂਰਨ ਸਥਿਤੀਆਂ ਪੈਦਾ ਕਰ ਦਿੱਤੀਆਂ ਨੇ। ਲਿਟਨ ਕ੍ਰੀਕ ਦੀ ਅੱਗ 30 ਜੂਨ ਤੋਂ ਬਲ ਰਹੀ ਹੈ, ਜਿਸ ਨੇ ਉਸ ਦਿਨ ਲਗਭਗ ਸਾਰੇ ਲਿਟਨ ਪਿੰਡ ਨੂੰ ਤਬਾਹ ਕਰ ਦਿੱਤਾ ਹੈ। ਇਸ ਅੱਗ ਕਾਰਨ 2 ਲੋਕਾਂ ਦੀ ਮੌਤ ਹੋ ਗਈ। ਜੰਗਲੀ ਅੱਗ ਵੀ ਅੰਦਰੂਨੀ ਖੇਤਰ ਦੀ ਯਾਤਰਾ ਨੂੰ ਪ੍ਰਭਾਵਿਤ ਕਰ ਰਹੀ ਹੈ, ਕਿਉਂਕਿ ਹੱਲਾ ਹੁਣ ਹੋਪ ਤੇ ਮੈਰਿਡ ਦੇ ਵਿਚਕਾਰ ਦੋਵਾਂ ਦਿਸ਼ਾਵਾਂ ਵਿੱਚ ਬੰਦ ਕਰ ਦਿੱਤਾ ਗਿਆ ਹੈ। ਮੁੱਖ ਮਾਰਗ ਕਦੋਂ ਦੁਬਾਰਾ ਖੁੱਲੇਗਾ, ਇਸ ਬਾਰੇ ਫਿਲਹਾਲ ਕੋਈ ਜਾਣਕਾਰੀ ਨਹੀਂ ਹੈ, ਪਰ ਇਸ ਸਮੇਂ ਗੈਰ ਜ਼ਰੂਰੀ ਯਾਤਰਾ ਨੂੰ ਨਿਰਾਸ਼ ਕੀਤਾ ਜਾ ਰਿਹਾ ਹੈ। ਟ੍ਰੇਮੌਂਟ ਕ੍ਰੀਕ ਦੀ ਜੰਗਲ ਦੀ ਅੱਗ ਤੇ ਅਚਾਨਕ ਹੋਏ ਵਾਧੇ ਨੇ ਕੈਮਲੂਪ ਸਿਟੀ ਨੂੰ 734 ਸੰਪत्तियां ਨੂੰ ਖਾਲੀ ਕਰਨ ਦੀ ਚੇਤਾਵਨੀ ਜਾਰੀ ਕਰਨ ਲਈ ਮਜਬੂਰ ਕੀਤਾ, ਜਦੋਂ ਕਿ ਥਾਮਸਨ ਨਿਕੋਲਾ ਖੇਤਰੀ ਜ਼ਿਲ੍ਹੇ ਨੇ ਚੈਰੀ ਕ੍ਰੀਕ ਦੇ ਕੋਲ ਘੱਟੋ-ਘੱਟ 166 ਸੰਪत्तियां ਲਈ ਆਪਣੀ ਅਲਰਟ ਜਾਰੀ ਕੀਤਾ ਹੈ। ਟ੍ਰੇਮੌਂਟ ਕ੍ਰੀਕ ਦੀ ਅੱਗ ਹੁਣ 63,000 ਹੈਕਟੇਅਰ ਤੋਂ ਵੱਧ ਆਕਾਰ ਦੀ ਹੈ ਤੇ ਇਸ ਨੂੰ ਨਿਯੰਤਰਣ ਤੋਂ ਬਾਹਰ ਸ਼੍ਰੇਣੀਬੱਧ ਕੀਤਾ ਗਿਆ ਹੈ। ਐਤਵਾਰ ਨੂੰ BC ਵਾਈਲਡ ਫਾਇਰ ਸਰਵਿਸ ਨੇ ਕਿਹਾ ਹੈ ਕਿ ਇੱਥੇ ਮਹੱਤਵਪੂਰਨ ਅੱਗ ਦੀ ਗਤੀਵਿਧੀ ਹੋਈ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਧੂਏ ਕਾਰਨ ਦ੍ਰਿਸ਼ਟੀਹੀਨਤਾ ਦਿਨ ਦੇ ਬਹੁਤ ਸਮੇਂ ਦੌਰਾਨ ਹਵਾਈ ਕਾਰਵਾਈਆਂ ਵਿੱਚ ਰੁਕਾਵਟ ਪਾਉਂਦੀ ਹੈ ਤੇ ਟੁਕਵਾ ਲੇਕ ਦੇ ਨੇੜੇ ਦੇ ਖੇਤਰ ਦੇ ਵਿੱਚ ਵੀ ਇਹੀ ਹਾਲ ਹੈ। ਵੈਸਟ ਕਲੋਨਾ ਦੇ ਵਿੱਚ ਸੈਂਟਰਲ ਓਕਨਾਗਨ ਖੇਤਰੀ ਜ਼ਿਲ੍ਹੇ ਨੇ ਮਾਊਂਟੀਜ਼ ਲਾਅ ਜੰਗਲ ਦੀ ਅੱਗ ਕਾਰਨ ਗਲੈਨਰੋਸਾ ਨੇੜਲੇ ਇਲਾਕਿਆਂ ਦੇ ਲਈ ਨਿਕਾਸੀ ਦੀ ਚੇਤਾਵਨੀ ਜਾਰੀ ਕੀਤੀ ਹੈ। ਗਲੈਨਰੋਸਾ ਦੇ ਵਿੱਚ 460 ਸੰਪत्तियां ਨੂੰ ਖਾਲੀ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਨਿਕਾਸੀ ਦੇ ਆਦੇਸ਼ ਤੇ ਵਸਨੀਕਾਂ ਨੂੰ ਤੁਰੰਤ ਛੱਡ ਦੇਣਾ ਚਾਹੀਦਾ ਹੈ। ਅੰਦਰੂਨੀ ਹਿੱਸਿਆਂ ਦੇ ਦੂਜੇ ਪਾਸੇ ਵਰਨਨ ਦੇ ਨੇੜੇ ਓਕਨਾਗਨ ਇੰਡੀਅਨ ਬੈਂਡ ਨੇ ਵਾਈਟ ਰੌਕ ਲੇਕ ਦੀ ਅੱਗ ਕਾਰਨ ਲਗਭਗ 80 ਸੰਪत्तियां ਦੇ ਵਸਨੀਕਾਂ ਨੂੰ ਤੁਰੰਤ ਉੱਥੋਂ ਚਲੇ ਜਾਣ ਦਾ ਹੁਕਮ ਵੀ ਜਾਰੀ ਕੀਤਾ ਹੈ, ਜਿਸ ਨੂੰ ਅਜੇ ਵੀ ਨਿਯੰਤਰਣ ਤੋਂ ਬਾਹਰ ਵਰਗੀਕ੍ਰਿਤ ਕੀਤਾ ਗਿਆ ਹੈ ਤੇ ਇਸ ਦਾ ਆਕਾਰ ਅਨੁਮਾਨਿਤ 62,273 ਹੈਕਟੇਅਰ ਹੈ। BC ਵਾਈਲਡ ਫਾਇਰ ਸਰਵਿਸ ਦੇ ਅਨੁਸਾਰ 60 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਪਹੁੰਚਣ ਵਾਲੀਆਂ ਹਵਾਵਾਂ ਨੇ ਐਤਵਾਰ ਨੂੰ ਕਈ ਇਲਾਕਿਆਂ ਵਿੱਚ ਕੰਟੇਨਮੈਂਟ ਲਾਈਨਾਂ ਦੇ ਹਿੱਸੇ ਅੱਗੇ ਅੱਗ ਦੀ ਲਪਟਾਂ ਨੂੰ ਧੱਕ ਦਿੱਤਾ ਹੈ। ਸਰਵਿਸ ਦਾ ਕਹਿਣਾ ਹੈ ਕਿ ਫਾਇਰ ਕਰਮਚਾਰੀਆਂ ਨੇ ਵਾਈਟ ਰੌਕ ਲੇਕ NK ਮਿਪ ਕ੍ਰੀਕ ਤੇ ਲਿਟਨ ਜੰਗਲ ਦੀ ਅੱਗ ਦੇ ਵਿੱਚ ਵਾਧਾ ਵੇਖਿਆ ਤੇ ਸੋਮਵਾਰ ਤੱਕ ਤੇਜ਼ ਹਵਾਵਾਂ ਜਾਰੀ ਰਹਿਣ ਦੀ ਉਮੀਦ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਸਾਡੇ ਸੀਨੀਅਰ ਪੱਤਰਕਾਰ ਜਸਕਰਨ ਸਹੋਤਾ ਦੀ ਗੱਲ ਅੱਜ ਦੀ ਦੋਸਤੋ, ਅੱਜ ਦੀ ਗੱਲ ਇੱਕ ਬੁਰੀ ਖਬਰ ਇਸ ਕਰਕੇ ਕਿਉਂਕਿ ਅਸੀਂ ਬਹੁਤ ਲੰਬੇ ਸਮੇਂ ਤੋਂ ਕੋਵਿਡ-19 ਦੀ ਬਿਮਾਰੀ ਬਾਰੇ ਗੱਲਬਾਤ ਕਰਦੇ ਆਉਂਦੇ ਹਾਂ। ਲੋਕ ਇਹਦੇ ਬਾਰੇ ਸੁਣ ਕੇ ਅੱਕ ਚੁੱਕੇ ਆ ਵੀ ਇਹ ਹੁਣ ਖਤਮ ਹੋਣੀ ਚਾਹੀਦੀ ਹੈ। ਇਹ ਬਿਮਾਰੀ ਖਤਮ ਹੁੰਦੀ ਹੈ ਤੇ ਇਹਦੇ ਨਾਲ ਹੀ ਇੱਕ ਹੋਰ ਬਿਮਾਰੀ ਨੇ ਕੈਨੇਡਾ ਦੇ ਸੂਬੇ ਅਲਬਰਟਾ ਦੇ ਵਿੱਚ ਚਿੰਤਾ ਪੈਦਾ ਕੀਤੀ ਆ। ਬਾਵਜੂਦ ਇਸ ਗੱਲ ਦੇ ਕਿ ਇਸ ਵੇਲੇ ਬਹੁਤ ਸਾਰੀਆਂ ਐਂਟੀਬਾਇਓਟਿਕ ਬਣ ਚੁੱਕੀਆਂ ਆ। ਇੱਕ ਬਿਮਾਰੀ ਜਿਹਨੂੰ ਕਿ ਸਿਫਿਲਿਸ ਕਿਹਾ ਜਾ ਰਿਹਾ, ਜਿਹੜੀ ਇਨਫੈਕਸ਼ਨ ਆ ਉਹ ਲੋਕਾਂ ਦੇ ਵਿੱਚ ਬਹੁਤ ਤੇਜ਼ੀ ਨਾਲ ਅਲਬਰਟਾ ਦੇ ਵਿੱਚ ਵੱਧ ਰਹੀ ਹੈ। ਚਿੰਤਾ ਦੀ ਗੱਲ ਇਹ ਆ ਕਿ ਪਿਛਲੇ 70 ਸਾਲਾਂ ਦੇ ਵਿੱਚ ਜਿੰਨੀ ਇਹ ਬਿਮਾਰੀ ਨਹੀਂ ਵਧੀ ਸੀ, ਉਹਨਾਂ 70 ਸਾਲਾਂ ਦਾ ਰਿਕਾਰਡ ਟੁੱਟ ਗਿਆ। ਇੰਨੇ ਕੇਸ ਅਲਬਰਟਾ ਦੇ ਵਿੱਚ ਇਸ ਬਿਮਾਰੀ ਦੇ ਆ ਰਹੇ ਆ। 2000 ਤੋਂ ਬਾਅਦ 2000 ਦੇ ਨੇੜੇ ਤੇੜੇ ਇਹਦੇ ਸਿਰਫ 17 ਕੇਸ ਸੀਗੇ। 2020 ਦੇ ਵਿੱਚ ਇਹਦੇ 2500 ਕੇਸ ਹੋ ਗਿਆ ਤੇ ਹੁਣ ਦੱਸਿਆ ਜਾ ਰਿਹਾ ਕਿ 1940 ਤੋਂ ਬਾਅਦ ਹੁਣ ਇਹਦਾ ਸਭ ਤੋਂ ਜ਼ਿਆਦਾ ਕੇਸਿਸ ਨੇ ਜਿਹੜੇ ਪ੍ਰੀ ਐਂਟੀਬਾਇਓਟਿਕ ਇਰਾ ਤੋਂ। ਜਦੋਂ ਐਂਟੀਬਾਇਓਟਿਕ 1940 ਦੇ ਨੇੜੇ ਤੇੜੇ ਐਂਟੀਬਾਇਓਟਿਕ ਦੀ ਖੋਜ ਹੋਈ ਆ, ਉਹਦੇ ਤੋਂ ਪਹਿਲਾਂ ਜਿੰਨੇ ਕੇਸ ਸੀਗੇ ਉਨੇ ਕੇਸ ਹੁਣ ਨੇ। ਇਸ ਗੱਲਬਾਤ ਨੇ ਇੱਕ ਖਾਸ ਚਿੰਤਾ ਪੈਦਾ ਕੀਤੀ ਆ ਕਿ ਭਾਵੇਂ ਸਾਡੇ ਕੋਲ ਬਹੁਤ ਸਾਰੀਆਂ ਜਿਹੜੀਆਂ ਐਂਟੀਬਾਇਓਟਿਕਸ ਮੌਜੂਦ ਨੇ, ਪਰ ਇਹਦੇ ਕੇਸ ਹੋਰ ਜ਼ਿਆਦਾ ਵਧਣ ਲੱਗ ਪਏ ਆ। ਡਾਕਟਰ ਡੀਨਾ ਹਿੰਸ਼ਾ ਅਲਬਰਟਾ ਦੀ ਚੀਫ ਮੈਡੀਕਲ ਆਫਿਸਰ ਆ, ਉਹਨਾਂ ਨੇ ਇਹ ਕਿਹਾ ਕਿ ਇਹ ਸਾਡੇ ਲਈ ਇੱਕ ਬਹੁਤ ਚਿੰਤਾ ਵਾਲੀ ਗੱਲ ਤੇ ਇੱਕ ਸਾਡੇ ਲਈ ਖਤਰਾ ਆ ਜੇ ਇਸੇ ਤਰ੍ਹਾਂ ਚਲੇ ਗਈ। ਉਹ ਕਹਿੰਦੇ ਕਾਰਨ ਇਹ ਆ ਕਿ ਸਾਡਾ ਸਾਰਾ ਧਿਆਨ ਕੋਵਿਡ-19 ਵੱਲ ਲੱਗਾ ਰਿਹਾ। ਇਹ ਬਿਮਾਰੀ ਕਦੋਂ ਫੈਲਣੀ ਸ਼ੁਰੂ ਹੋ ਗਈ ਤੇ ਕਦੋਂ ਵਧਣੀ ਸ਼ੁਰੂ ਹੋ ਗਈ, ਇਹਦੇ ਬਾਰੇ ਪਤਾ ਹੀ ਨਹੀਂ ਲੱਗਾ। ਇਹ ਇੱਕ ਸੈਕਸ਼ੂਅਲੀ ਟਰਾਂਸਮਿਟਡ ਡਿਜ਼ੀਜ਼ ਆ ਜਿਹੜੀ ਇੱਕ ਦੂਜੇ ਤੋਂ ਦੂਜੇ ਦੇ ਨਾਲ ਫਿਰ ਫੈਲਦੀ ਆ। ਦੱਸਿਆ ਜਾ ਰਿਹਾ ਕਿ ਹੁਣ ਇਸ ਪਾਸੇ ਜ਼ਿਆਦਾ ਰਿਸੋਰਸਿਸ ਲਾਏ ਜਾਣਗੇ। ਇਹ ਇੱਕ ਕਹਿੰਦੇ ਖਾਸ ਗੱਲ ਸੀ ਜਿਹੜਾ ਸਾਡੀ ਕੰਟਰੋਵਰਸੀ ਦੇ ਵਿੱਚ ਅਲਬਰਟਾ ਦਾ ਰੋਲਿੰਗ ਬੈਕ ਪਲਾਨ ਸੀ। ਅਲਬਰਟਾ ਨੇ ਜਿਹੜੀ ਅਨਾਊਂਸਮੈਂਟ ਕੀਤੀ ਸੀ ਪਿਛਲੇ ਸਮੇਂ ਦੇ ਵਿੱਚ ਕਿ ਅਸੀਂ ਹੁਣ ਕੋਵਿਡ-19 ਦੇ ਵੱਲ ਧਿਆਨ ਘੱਟ ਦੇਣਾ, ਬਾਕੀ ਚੀਜ਼ਾਂ ਵੱਲ ਧਿਆਨ ਦੇਣਾ, ਸਾਡੇ ਬਾਕੀ ਕੰਮ ਵੀ ਆ। ਕਿ ਕੋਵਿਡ-19 ਦੇ ਕੇਸ ਹੁਣ ਜੇ ਕਿਸੇ ਨੂੰ ਹੋ ਵੀ ਗਿਆ ਤਾਂ ਉਹਨੂੰ ਆਈਸੋਲੇਟ ਕਰਨ ਦੀ ਲੋੜ ਨਹੀਂ, ਉਹਨੂੰ ਬਚਾਅ ਰੱਖਣ ਦੀ ਲੋੜ ਨਹੀਂ। ਮਤਲਬ ਜ਼ਰੂਰੀ ਨਹੀਂ, ਉਹਨਾਂ ਨੇ ਕਿਹਾ ਸੀ ਕਿ ਰਿਕਮੈਂਡਡ ਹੈਗਾ ਕਿ ਤੁਹਾਨੂੰ ਬਚਾਅ ਰੱਖਣਾ ਚਾਹੀਦਾ, ਪਰ ਜ਼ਰੂਰੀ ਨਹੀਂ ਜਿੱਦਾਂ ਹੁਣ 15 ਦਿਨ 14 ਦਿਨ ਆਈਸੋਲੇਟ ਕੀਤਾ ਜਾਂਦਾ। ਉਹਦੇ ਪਿੱਛੇ ਇੱਕ ਰੀਜ਼ਨ ਇਹ ਦੱਸਿਆ ਸੀ ਉਹਨਾਂ ਨੇ ਕਿ ਕੋਵਿਡ ਵੱਲ ਸਾਡਾ ਸਾਰਾ ਧਿਆਨ ਲੱਗ ਗਿਆ, ਬਾਕੀ ਚੀਜ਼ਾਂ ਵੱਲ ਸਾਡਾ ਧਿਆਨ ਨਹੀਂ ਜਾ ਰਿਹਾ। ਤੇ ਇਸੇ ਕਰਕੇ ਜਿਹੜੀ ਹੁਣ ਗੱਲ ਸਾਹਮਣੇ ਆਈ ਆ, ਉਸੇ ਉਹਨਾਂ ਦੀ ਦਲੀਲ ਨੂੰ ਜਿਹੜੀ ਸਹੀ ਸਿੱਧ ਕਰ ਰਹੀ ਆ ਕਿ ਸਿਫਿਲਿਸ ਦੇ ਕੇਸਿਸ ਇੰਨੇ ਜ਼ਿਆਦਾ ਵੱਧ ਗਏ ਕਿ ਕੋਵਿਡ ਕਾਰਨ ਇਸ ਪਾਸੇ ਧਿਆਨ ਹੀ ਨਹੀਂ ਗਿਆ। ਇੱਕ ਬੈਕਟੀਰੀਅਲ ਇਨਫੈਕਸ਼ਨ ਆ, ਇਹ ਮਿਲੀਅਨਸ ਆਫ ਲੋਕਾਂ ਨੂੰ ਦੁਨੀਆ ਦੇ ਵਿੱਚ ਹੁੰਦੀ ਆ ਤੇ ਜੇਕਰ ਇਹਨੂੰ ਟਰੀਟ ਨਹੀਂ ਕੀਤਾ ਜਾਂਦਾ ਤੇ ਬਹੁਤ ਸਾਰੇ ਸਰੀਰ ਦੇ ਅੰਗਾਂ ਦੇ ਉੱਤੇ ਇਹਦਾ ਅਸਰ ਪਾਉਂਦਾ।
ਇਸ ਵੇਲੇ ਜਿੰਨੀ ਅਲਬਰਟਾ ਦੇ ਵਿੱਚ ਇਹ ਬਿਮਾਰੀ ਫੈਲੀ ਹੈ ਉਹਦੇ ਵਿੱਚੋਂ ਅੱਧੇ ਕੇਸ ਇਕੱਲੇ ਐਡਮਿੰਟਨ ਦੇ ਵਿੱਚ ਆ, ਜਿਹੜੇ ਕਿ ਕੈਲਗਰੀ ਤੋਂ 3 ਗੁਣਾ ਜ਼ਿਆਦਾ ਨੇ। ਦੂਜਾ ਇਹ ਆ ਕਿ ਇਹ ਕੈਨੇਡਾ ਦੇ ਵਿੱਚ ਵੀ ਐਡਮਿੰਟਨ ਦੇ ਵਿੱਚ ਇਸ ਸਿਫਿਲਿਸ ਨਾਂ ਦੀ ਬਿਮਾਰੀ ਦਾ ਰੇਟ ਸਭ ਤੋਂ ਜ਼ਿਆਦਾ ਹੈ। ਸਭ ਤੋਂ ਜ਼ਿਆਦਾ ਕੇਸਿਸ ਇੱਥੇ ਨੇ। ਪਹਿਲੇ 30 ਮਹੀਨਿਆਂ ਦੇ ਵਿੱਚ 2021 ਦੇ ਵਿੱਚ ਦੱਸਿਆ ਜਾ ਰਿਹਾ ਕਿ 765 ਨਵੇਂ ਕੇਸ ਰਿਪੋਰਟ ਕੀਤੇ ਗਏ ਇੱਥੇ। ਔਰ ਸੋਸ਼ਲ ਮੀਡੀਆ ਦੇ ਉੱਤੇ ਜਿਸ ਤਰ੍ਹਾਂ ਲੋਕ ਇੱਕ ਦੂਜੇ ਨਾਲ ਇੰਟਰੈਕਟ ਕਰਦੇ ਆ ਤੇ ਫਿਰ ਉਹਦੇ ਤੋਂ ਬਾਅਦ ਸੈਕਸ਼ੂਅਲੀ ਟਰਾਂਸਮਿਟਡ ਡਿਜ਼ੀਜ਼ ਹੁੰਦੀ ਆ ਜਿਹਦੇ ਵਿੱਚ ਪ੍ਰੀਕਾਸ਼ਨ ਨਹੀਂ ਲਈਆਂ ਜਾਂਦੀਆਂ, ਉਹ ਇਹਦਾ ਖਾਸ ਕਾਰਨ ਦੱਸਿਆ ਜਾ ਰਿਹਾ ਹੈ। ਦੂਜੀ ਗੱਲ ਇਹ ਦੱਸੀ ਜਾ ਰਹੀ ਆ ਕਿ ਮੈਥਾਫੈਂਟਾਮਾਈਨ ਦਾ ਵੀ ਇਹਦੇ ਨਾਲ ਸਿੱਧਾ ਸੰਬੰਧ ਆ। ਇੱਕ ਨਸ਼ਾ ਜਿਹੜੀ ਡਰੱਗ ਲੋਕ ਲੈਂਦੇ ਆ ਮੈਥਾਫੈਂਟਾਮਾਈਨ, ਉਹਦੇ ਨਾਲ ਵੀ ਇਸ ਡਿਜ਼ੀਜ਼ ਦਾ ਸਿੱਧਾ ਸੰਬੰਧ ਆ, ਕਿਉਂਕਿ ਉਹਦੇ ਤੋਂ ਬਾਅਦ ਇਹ ਜਿਹੜਾ ਨਸ਼ਾ ਕਰਨ ਤੋਂ ਬਾਅਦ ਤੁਹਾਡੀ ਜਿਹੜੀ ਸੈਕਸ ਡਰਾਈਵ ਆ ਉਹਨੂੰ ਸਟਿਮੂਲੇਟ ਕਰਦੀ ਆ ਇਹ, ਤੇ ਫਿਰ ਇਹ ਸਮੱਸਿਆਵਾਂ ਇਸ ਤਰ੍ਹਾਂ ਦੀਆਂ ਜ਼ਿਆਦਾ ਵਾਪਰ ਰਹੀਆਂ। ਤੇ ਐਡਮਿੰਟਨ ਇਸ ਵੇਲੇ ਸਭ ਤੋਂ ਜ਼ਿਆਦਾ ਪਰ ਕੈਪੀਟਾ ਜਿਹੜੀ ਹਾਈਐਸਟ ਰੇਟ ਪਰ ਕੈਪੀਟਾ ਹੈਗਾ ਮੈਥਾਫੈਂਟਾਮਾਈਨ ਦੀ ਯੂਜ਼ ਦਾ। ਮੈਥਾਫੈਂਟਾਮਾਈਨ ਵੀ ਸਭ ਤੋਂ ਵੱਧ ਇੱਥੇ ਯੂਜ਼ ਕੀਤੀ ਜਾ ਰਹੀ ਹੈ ਤੇ ਸਿਫਿਲਿਸ ਨਾਂ ਦੀ ਬਿਮਾਰੀ ਵੀ ਇੱਥੇ ਸਭ ਤੋਂ ਜ਼ਿਆਦਾ ਫੈਲ ਰਹੀ ਹੈ। ਸਟੈਟਿਸਟਿਕਸ ਕੈਨੇਡਾ ਦੇ ਅੰਕੜੇ ਇਸ ਗੱਲਬਾਤ ਬਾਰੇ ਦੱਸ ਰਹੇ ਆ। ਸੋ ਇਸ ਵੇਲੇ ਕੋਵਿਡ-19 ਵੱਲ ਸਾਰਾ ਧਿਆਨ ਲੱਗਾ ਹੋਣ ਕਰਕੇ ਸਾਲਾਂ ਤੋਂ ਬਾਅਦ ਜਦੋਂ ਕਿ ਪੈਨਸਿਲਿਨ ਬਣੀ ਆ, ਐਂਟੀਬਾਇਓਟਿਕ ਬਣੀ ਆ, ਪਹਿਲੀ ਵਾਰ ਹੋਇਆ ਕਿ ਇਹ ਬਿਮਾਰੀ ਇੰਨੀ ਜ਼ਿਆਦਾ ਕੈਨੇਡਾ ਦੇ ਵਿੱਚ ਫੈਲੀ ਆ। ਤੇ ਕੈਨੇਡਾ ਦੇ ਵਿੱਚੋਂ ਵੀ ਪਰਟੀਕੂਲਰਲੀ ਅਲਬਰਟਾ ਤੇ ਅਲਬਰਟਾ ਦੇ ਵਿੱਚੋਂ ਵੀ ਉਹਨਾਂ ਦੇ ਸ਼ਹਿਰ ਐਡਮਿੰਟਨ ਦੇ ਵਿੱਚ ਇਹ ਬਿਮਾਰੀ ਫੈਲੀ ਆ। ਗੱਲਬਾਤ ਚਰਚਾ ਦੇ ਵਿੱਚ ਆ ਕਿ ਕਿਸੇ ਤਰ੍ਹਾਂ ਇਹਨੂੰ ਕਾਬੂ ਦੇ ਵਿੱਚ ਪਾਇਆ ਜਾਵੇ, ਕਿਉਂਕਿ ਇਹਦੇ ਨਾਲ ਨੁਕਸਾਨ ਬਹੁਤ ਹੁੰਦਾ। ਖਾਸ ਗੱਲ ਇਹਦੀ ਇਹ ਆ ਕਿ ਪ੍ਰੈਗਨੈਂਟ ਲੇਡੀਜ਼ ਦੇ ਵਿੱਚੋਂ ਉਹਨਾਂ ਦੇ ਬੱਚਿਆਂ ਨੂੰ ਵੀ ਚਲੀ ਜਾਂਦੀ ਆ। ਇਹਨੂੰ ਮਹਾਮਾਰੀ ਵੀ ਕਿਹਾ ਗਿਆ ਸੀ ਪਿਛਲੇ ਸਮੇਂ ਦੇ ਵਿੱਚ, ਜਦੋਂ ਜਿਹੜੇ ਬਹੁਤ ਸਾਰੇ ਕੇਸਿਸ ਸੀਗੇ ਉੱਥੇ ਜਿਹੜੇ ਸਾਹਮਣੇ ਆਏ ਸੀ ਜਿਹਦੇ ਵਿੱਚ ਬੱਚਿਆਂ ਦੀ ਮੌਤ ਹੋ ਚੁੱਕੀ ਸੀ। ਸਟਿਲ ਬੋਰਨ ਬਰਥ ਹੋਏ ਸੀ, 12 ਸਟਿਲ ਬੋਰਨ ਬਰਥ ਹੋਏ ਸੀ ਇਸ ਬਿਮਾਰੀ ਕਰਕੇ। ਸੋ ਇਸ ਬਿਮਾਰੀ ਨੇ ਜਿੱਥੇ ਲੋਕਾਂ ਦੀ ਚਿੰਤਾ ਵਧਾਈ ਆ, ਉੱਥੇ ਇਸ ਗੱਲਬਾਤ ਵੱਲ ਵੀ ਧਿਆਨ ਦਿੱਤਾ ਜਾ ਰਿਹਾ ਕਿ ਕਿਸੇ ਨਾ ਕਿਸੇ ਤਰ੍ਹਾਂ ਇਸ ਬਿਮਾਰੀ ਦੇ ਉੱਤੇ ਜਿੰਨੇ ਜਲਦੀ ਹੋ ਸਕਦਾ ਕਾਬੂ ਪਾਇਆ ਜਾਵੇ। ਸੋ ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ। ਲੋ ਇਸ ਵੇਲੇ ਅਸੀਂ ਕਿਮ ਕ੍ਰੂਸ਼ਲ ਹੋਰਾਂ ਦੇ ਦਫ਼ਤਰ 'ਚ ਖੜੇ ਆ, ਜਿੱਥੇ ਅੱਜ ਇਹਨਾਂ ਨੇ ਓਪਨਿੰਗ ਕੀਤੀ ਹੈ ਇਸ ਦਫ਼ਤਰ ਦੀ, ਕਿਉਂਕਿ ਕਿਮ ਕ੍ਰੂਸ਼ਲ ਹੋਰੀ ਰਨ ਕਰ ਰਹੇ ਨੇ ਮੇਅਰ ਲਈ ਇੱਥੇ ਐਡਮਿੰਟਨ ਸ਼ਹਿਰ ਵਿੱਚ। ਪਹਿਲਾਂ ਇਹ ਕਾਉਂਸਲਰ ਦੇ ਤੌਰ ਤੇ ਵੀ ਰਹੇ ਨੇ ਤੇ ਹੁਣ ਜਿਹੜੀ ਮੇਅਰ ਦੀ ਰੇਸ ਆ ਉਹਦੇ ਵਿੱਚ ਇਹ ਕੈਂਡੀਡੇਟ ਨੇ। ਉਹਨਾਂ ਨਾਲ ਗੱਲਬਾਤ ਕਰਦੇ ਆ। ਕਾਫੀ ਲੋਕ ਇੱਥੇ ਆਏ ਹੋਏ ਨੇ, ਪਿੱਛੇ ਤੁਹਾਨੂੰ ਆਵਾਜ਼ਾਂ ਸੁਣ ਰਹੀਆਂ ਹੋਣਗੀਆਂ। ਕਿਮ, congratulations first for opening up this office today. Thank you. It's great to have the office open and have such a high-profile location. Yes, and a lot of people too. Yeah, no, we had an amazing turnout. I mean, I have volunteers from all over the city and from all different cultural groups, and it's great to see. Kim, tell me, you have been a councillor before. What makes you run for the mayor now? What do you think you didn't achieve being a councillor, which you can do being a mayor? So I think what makes me unique actually as a mayoral candidate is the fact that I wasn't just a city councillor. I was actually an executive assistant for former city councillor Larry Langley in the past, where I was the one that everyone called to complain about the potholes and the grass cutting. So that taught me how to navigate the city bureaucracy. And I had to figure out how to help people and get things done. Then when I got elected, I decided to run in the north. Why the north? Is because I live in the north. So then I represented the north as a city councillor for 3 terms, and I took all the knowledge I had from how the bureaucracy works and put it to work to get things done. So that's how I decommissioned the trolley bus system, because it was costing us so much money. That's how I created Edmonton's Next Gen, which is engaging 18 to 40-year-olds. That's how I developed the neighborhood renewal program, which is today making a huge difference to fix all of our neighborhoods when they come due in the city. But more importantly, since I've been away from politics, and I stepped down because family means more to me than being a politician. And my in-laws were really ill. And so I spent that time with them, and I don't regret it at all. And also in 2015, my husband and I co-founded our first tech company, and now I have 2 successful tech companies. So I've been in business, and I've seen now what it's like for sometimes the city to get in the way instead of help business. And business is what helps create jobs and opportunity. And being in the tech and innovation sector, I see the tech and innovation and realize that if we're going to be a have city, we have to have a leader that understands how
it works in the tech sector and who has connections globally when it comes to technology, and I have that. And that is why I decided to step back into politics and run for mayor, is because I believe in a team collaboration. I believe in bringing us all together. But if we're going to have success, if we're going to combat climate change, if we're going to have jobs, we need a mayor who understands innovation and technology. Because it's easy to talk about 0% tax increases, which I am talking about, and it's easy to talk about, yes, we're going to get better services, but what's different is I understand what's happening in the innovation space, and I want us to benefit, and we have so much opportunity. Like rare earth metals power everything, the camera, the cars that we drive, and we have untapped rare earth metals, and we're not doing anything about it. We can recycle computers to extract rare earth metals. That could be bigger than the oil sands. We have agricultural technology nobody's talking about. We have forestry technology where we're a leader. We need to be having a next mayor get out there and start talking about these opportunities, get business and get people involved. And quite frankly, it's through jobs and opportunity that we can do more to help those that are most vulnerable, that don't have the same opportunities. Kim, those are all good points, but do you see our, business tax rates? Have you heard from the business people they are a little too high? They are too high. We actually, when I started looking at the data, our taxes are higher than the city of St. Albert, which when I was on council, that wasn't the case. So we need to do a 0%, which I'm calling for, by the way. I am calling for a 0% next year and a 0% for the year after at a minimum. And then I'm calling for a review of both the residential, but more importantly, the non-residential tax rate, which is how we tax business, because we're not competitive. I'm worried that we're becoming the hole in the donut. All of the industry is now going to the international airport and to Atchison, where we don't get any tax dollars from that. So if we want to be competitive and have jobs, we need to reduce our business tax rates, which means reducing the non-res tax rate. This with the pandemic, small businesses have been shattered, and particularly the small shopkeepers, they have been hit pretty hard. What do you think, how you can help those people? Well, first of all, I've heard actually from the East Indian community that one of the things that could help some small business owners is if the city provided industrial bays that they could actually have and rent at a lower price point so that they could do some of the entrepreneurial business ideas that they have. So that's one thing to look at. The other is to promote local. So we have a city procurement policy where we have not, in my opinion, done a great job of supporting our local contractors, our local engineers and our local businesses. So we can actually create a point system where we award more for local businesses. So that's one thing that we can do at the city. The other is, especially in the business districts and in our downtown core, we do have businesses, especially in the restaurant side, who have had to close. One thing we need to do is do as much as we can to help these business districts by trying to get new businesses to open and trying to help those that we can by putting dollars towards incentives to the landowners to make it more effective so that and cheaper so that businesses can actually go in to some of these storefronts that are going to be open. And that's why I call it my Main Street downtown approach to helping not only to beautify our city by making sure we don't have, boarded up buildings, but also to help small business. It's a long time since I have been watching and living in the city that we have been trying to energize the downtown area. Yeah. But still after 6 or 7 o'clock, you know what happened. So I do, but I want to say something about the pandemic. Every major city globally right now is experiencing a similar problem. So when I launch my downtown plan today, I'm calling for 3 different things, and it's not going to be perfect. And not every politician is going to have all the answers. Let's be real. We all know. But what we can do is encourage, those employers who are employing people in the downtown to bring them back as much as possible. We can encourage people to consider working and living in the downtown. And so the living side, we need to work with our developers to provide things like multi-generational housing. For example, when we get new immigrants that come here, they're usually families.
they want a large enough home that they have that opportunity to have, you know, grandma and grandpa living with them to take care of the kids, and then mom and dad go and work. We need different types of housing mixes, and some of that needs to be in our core. But we also need to look at our entertainment district. I fought very hard to get us that new downtown arena. It is a way, if we take the arena and we take the Citadel and the new museum that we have and the art gallery, and we pull them all together as a package, we can create more opportunity to encourage people to come to the downtown to play. Well, thank you very much. Those are all good points. We will talk one of these days once we have some quiet place to talk about these things. I am happy to talk to you folks anytime, and I appreciate that you came out today. Thank you very much. Thank you. ਸੋ ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ। ਧੰਨਵਾਦ। ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।